ਹੁਕਮ ਕਾਰ ਸਤਿਗੁਰ ਪ੍ਰਸਾਦ ਦਸਾ ਮਹਲਾ ਚੌਥਾ ਸ਼ਤਰ ਚੌਥਾ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਜੀਓ ਮਹਾਰਾਜ ਹਰ ਅੰਮ੍ਰਿਤ ਪੀਣੇ ਲੋਇਣਾ ਮਨ ਪ੍ਰੇਮ ਰਤਨ ਰਾਮ ਰਾਜੇ ਮਨ ਰਾਮ ਦਸਵਾਣੀ ਲਾਇਆ ਕਚਨ ਸੁਮਨ ਪਰ ਗੁਰ ਪਰ ਗੋਰ ਮੁਖ ਰਾਮ ਦੀ ਚਲੁਲਿਆ ਮੇਰਾ ਮਨ ਤਨ ਪਿੰਨਾ ਜਨ ਨਾਨਕ ਮੁਸਕ ਚਕੁਲਿਆ ਸਭ ਜਨਮ ਤਨ ਤਰਨਾ ਜਨ ਨਾਨਕ ਮੁਸਕ ਚਕੁਲਿਆ ਓਂਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸਭੰਗੁਰ ਪ੍ਰਸਾਦ ਆਸਾ ਮਹੱਲਾ ਪਹਿਲਾ ਵਾਰ ਸਲੋਕਾ ਨਾਲ ਸਲੋਕੀ ਮਹੱਲੇ ਪਹਿਲੇ ਕੇ ਲਿਖੇ ਟੁੰਡੇ ਅਸਰਾ ਜੈ ਕੀ ਧੁਨੀ ਸਲੋਕ ਮਹੱਲਾ ਪਹਿਲਾ ਬਲਿਹਾਰੀ ਗੁਰੇ ਆਪਣੇ ਦਿਓ ਹਾੜੀ ਸਲਵਾਰ ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ ਮਹੱਲਾ ਦੂਜਾ ਜੇ ਸੌ ਚੰਦਾ ਉਗਮੈ ਸੁਰ ਚੜੇ ਹਜ਼ਾਰ ਇੱਥੇ ਚੰਨ ਹੁੰਦਿਆਂ ਗੁਰਬਿਨ ਘੋਰ ਅੰਧਾਰ ਮਹੱਲਾ ਪਹਿਲਾ ਨਾਨਕ ਗੁਰੂ ਨਾ ਚੇਤਨੀ ਆਪਣ ਆਪਣੇ ਸੁਚੇਤ ਛੁੱਟੇ ਤਿਲਵਾੜ ਜੋ ਸੁੰਜੇ ਅੰਦਰ ਖੇਤ ਖੇਤੇ ਅੰਦਰ ਛੁੱਟਿਆ ਕੌ ਨਾਨਕ ਸੁਣਾ ਫਲੀਏ ਫੁਲੀਏ ਬੁੱਕੜੇ ਵੀ ਤਨ ਵਿੱਚ ਸਵਾਹ ਪੌੜੀ ਆਪਣੇ ਆਪ ਸਜਿਓ ਆਪਣੇ ਰਜੋ ਨਾਮ ਦੁਇ ਗੁਰ ਸਜਿਐ ਕਰ ਆਸਣ ਜਿਠੋ ਜਾਉ ਦਾ ਕਰ ਆਵਤੋ ਤੁਸ ਦੇਵੈ ਕਰੇ ਬਸਾਉ ਤੂੰ ਜਣੋਈ ਸਭ ਸੈ ਜਿੰਦ ਕਵਾਉ ਕਰ ਆਸਣ ਜਿਠੋ ਜਾਉ ਜਿਠੋ ਜਾਉ ਜਿਠੋ ਜਾਉ ਹਰ ਪ੍ਰੇਮ ਬਾਣੀ ਮਨ ਮਾਰਿਆ ਅਣਿਆਲੇ ਅਣਿਆ ਰਾਮ ਰਾਜੇ ਜਿਸ ਲਾਗੇ ਪੀਰ ਵਿਰਾਮ ਕੀ ਸੋ ਜਾਣੇ ਜਨਿਆ ਜੀਵਨ ਮੁਕਤ ਸੋ ਮਹੱਲਾ ਪਹਿਲਾ ਸੱਚੇ ਤੇਰੇ ਖੰਡ ਸੱਚੇ ਬ੍ਰਹਿਮੰਡ ਸੱਚੇ ਤੇਰੇ ਲੋ ਸੱਚੇ ਆਕਾਰ ਸੱਚੇ ਤੇਰੇ ਕਰਨੇ ਸਰ ਵਿਚਾਰ ਸੱਚਾ ਤੇਰਾ ਅਮਰ ਸੱਚਾ ਦੀਵਾਨ ਸੱਚਾ ਤੇਰਾ ਹੁਕਮ ਸੱਚਾ ਫਰਮਾਨ ਸੱਚਾ ਤੇਰਾ ਕਰਮ ਸੱਚਾ ਨਿਸ਼ਾਨ ਸੱਚੇ ਤੁਹਾਡੀ ਆਖੇ ਲੱਖ ਕਰੋੜ ਸੱਚੇ ਸਭ ਤਾਨ ਸੱਚੇ ਸਭ ਜੋ ਸੱਚੀ ਤੇਰੀ ਸੱਚੀ ਸਲਾਹ ਸੱਚੀ ਤੇਰੀ ਕੁਦਰਤ ਸੱਚੇ ਪਾਤਸ਼ਾਹ ਨਾਨਕ ਸੱਚ ਭੈਣ ਸੱਚ ਜੋ ਮਰ ਜੰਮੇ ਸੋ ਕੱਚ ਨੇਕਤ ਮਹੱਲਾ ਪਹਿਲਾ ਵੱਡੀ ਵਿਡਾਈ ਜਾਂ ਵੱਡਾ ਨਾਮ ਵੱਡੀ ਵਿਡਾਈ ਜਾਂ ਸੱਚ ਨਿਆ ਵੱਡੀ ਵਿਡਾਈ ਜਾਂ ਚਥਾ ਵੱਡੀ ਵਿਡਾਈ ਜਾਣੇ ਅਲਾ ਵੱਡੀ ਵਿਡਾਈ ਪੁੱਜੇ ਸਭਾ ਵੱਡੀ ਵਿਡਾਈ ਜਾਂ ਪੁੱਛਣਾ ਦਾਤ ਵੱਡੀ ਵਿਡਾਈ ਜਾਂ ਆਪੇ ਆਪ ਨਾਨਕਾ ਨਕ ਥੀ ਜਾਏ ਕੀਤਾ ਕਰਨਾ ਸਰਬ ਜਾਏ ਮਹਲਾ ਦੂਜਾ ਇਹ ਜੱਗ ਸੱਚੇ ਕੀ ਹੈ ਕੋਠੜੀ ਸੱਚੇ ਕਾਗਜ ਵਾਸ ਇੱਕ ਨਾ ਹੁਕਮ ਸਮਾਏ ਲੈ ਇੱਕ ਨਾ ਹੁਕਮੇ ਕਰੇ ਵਿਨਾਸ ਇੱਕ ਨਾ ਪਾਣੀ ਕੱਢ ਲੈ ਇੱਕ ਨਾ ਮਾਇਆ ਵਿੱਚ ਨਿਵਾਸ ਇਹ ਪੇ ਆਖ ਨਾ ਜਾ ਪਈ ਜੇ ਸਿਆਣੇ ਰਾਸ
ਨਾਨਕ ਗੁਰਮੁਖ ਜਾਣੀਐ ਜਪ ਆਪ ਕਰੇ ਪਲਟਾ ਸੋਹਣੀ ਮਨ ਕੀ ਉਪਾਇ ਕੈ ਲਿਖ ਨਾਵੇ ਧਰਮ ਬਹਾਲੇ ਹੱਥ ਸੱਚੋ ਹੀ ਸੱਚਨ ਬੜੈ ਚੁਣ ਵੱਖ ਗੱਡੇ ਜਜਮਾਲਿਆ ਥਨ ਪੈਨ ਕੂੜਿਆ ਮੋਹ ਕਾਲੈ ਦੋਰ ਚਾਲਿਆ ਤਨੈਰ ਤੇ ਸਜਣ ਗਏ ਹਾਰ ਗਏ ਸਿੱਠਕਣ ਵਾਲਿਆ ਲਿਖ ਨਾਵੇ ਧਰਮ ਬਹਾਲਿਆ ਧਰਮ ਬਹਾਲਿਆ ਸੀ ਵਾਏ ਅਮ ਮੂਰਖ ਸਮਾਧ ਰੂਪ ਸਮਾਧ ਰੰਗ ਸਮਾਧ ਰੰਗੇ ਫਿਰੇ ਜਨ ਸਮਾਧ ਕੌਣ ਸਮਾਧ ਪਾਣੀ ਸਮਾਧ ਅਗਨੀ ਖੇਡੇ ਬਣਾਣੀ ਸਮਾਧ ਧਰਤੀ ਸਮਾਧ ਖਾਣੀ ਸਮਾਧ ਸਾਧ ਲਗੇ ਪ੍ਰਾਣੀ ਸਮਾਧ ਸੰਜੋਗ ਸਮਾਧ ਵਿਜੋਗ ਸਮਾਧ ਭੁੱਖ ਸਮਾਧ ਭੋਗ ਸਮਾਧ ਸਿਪ ਸਮਾਧ ਸਲਾ ਸਮਾਧ ਉੱਜੜ ਸਮਾਧ ਰਾ ਸਮਾਧ ਨੇੜੇ ਸਮਾਧ ਦੂ ਸਮਾ ਦੇਖੇ ਹਾਦਰਾ ਹਜ਼ੂਰ ਵੇਖ ਵਡਾਣ ਭਇਆ ਸਮਾਧ ਨਾਨਕ ਗੁਜਣ ਪੂਰੇ ਭਾਗ ਮਹੱਲਾ ਪਹਿਲਾ ਕੁਦਰਤ ਦਿਸੈ ਕੁਦਰਤ ਸੁਣੀਐ ਕੁਦਰਤ ਪੌਸ਼ਕ ਸਾਰ ਕੁਦਰਤ ਪਾਤਾਲੀਆਂ ਕਾਸ਼ੀ ਕੁਦਰਤ ਸਰਬਕਾਰ ਕੁਦਰਤ ਵੇਦ ਪ੍ਰਾਣਕ ਦੇਵਾ ਕੁਦਰਤ ਸਰਬ ਵਿਚਾਰ ਕੁਦਰਤ ਖਾਣਾ ਪੀਣਾ ਪਹਿਨਣ ਕੁਦਰਤ ਸਰਬ ਪਿਆਰ ਕੁਦਰਤ ਜਾਤੀ ਜਿਸੀ ਰੰਗੀ ਕੁਦਰਤ ਜੀ ਜਹਾਨ ਕੁਦਰਤ ਨੇਕੀਆਂ ਕੁਦਰਤ ਬਦੀਆਂ ਕੁਦਰਤ ਮਾਨ ਅਭਿਮਾਨ ਕੁਦਰਤ ਪੌਣ ਪੁਣੀ ਬਸਤਰ ਕੁਦਰਤ ਦੀ ਖਾਕ ਸਭ ਤੇਰੀ ਕੁਦਰਤ ਤੂੰ ਕਾਦਰ ਕਰਤਾ ਬਾਕੀ ਨਾ ਏ ਪਾਕ ਨਾਨਕ ਹੁਕਮ ਅੰਦਰ ਵੇਖੈ ਵਰਤ ਤਾਂ ਕੋ ਤਾਂ ਕੌੜੀ ਆਪੇ ਨਿਪ ਕੋ ਕੈ ਕੋਈ ਪਸਮਣ ਪੌਰਸ ਦਾਇਆ ਵੱਡਾ ਹੋਆ ਦੁਨੀ ਦਾ ਕਲ ਸੰਗਲ ਕੱਤ ਚਲਾਇਆ ਅੱਗੇ ਕਰਨ ਕੀ ਦਵਾਚੀਐ ਪਹਿ ਲੇਖਾ ਰਾਜਾ ਧਰਮ ਦਵਾਰ ਪੈਵੇ ਸੂਰਜ ਪੈਵੇ ਚੰਦ ਕੋ ਕਰੋੜੀ ਚਲਤ ਨਯੰਤ
ਪੈ ਵੀ ਸਿੱਧੂ ਸੁਰਨਾ ਵਿਚਿਆੜਾਣੇ ਆਕਾਸ਼ ਪੈ ਵਿੱਚ ਜੋਤ ਮਹਾਮਸੂਰ ਪੈ ਵਿੱਚ ਆਵੇ ਜਾਵੇ ਪੂਰ ਸਗਲਿਆ ਪਉ ਲਿਖਿਆ ਸਿਰਲੇਖ ਨਾਨਕ ਨਿਰਭਉ ਨਿਰੰਕਾਰ ਸੱਚ ਏਕ ਮਹੱਲਾ ਪਹਿਲਾ ਨਾਨਕ ਨਿਰਭਉ ਨਿਰੰਕਾਰ ਹੋਰ ਕੇ ਤੇਰਾ ਮਰਵਾਲ ਕੀਤੀਆਂ ਕਰ ਕਹਾਣੀਆਂ ਕੀਤੇ ਬਿਧ ਵਿਚਾਰ ਕੀਤੇ ਨੱਚੇ ਮੰਗਦੇ ਗਿਣ ਮੁੜ ਪੂਰੇ ਤਾਲ ਬਾਜ਼ਾਰੀ ਬਾਜ਼ਾਰ ਮੈਂ ਆਏ ਕੱਢੇ ਬਾਜ਼ਾਰ ਕਵੇ ਰਾਜ ਰਾਣੀਆਂ ਬੋਲੇ ਉਲਪ ਆਲਪਤਾ ਲਖਤ ਕਿਆ ਕੇ ਮੁੰਦੜੇ ਲਖਤ ਕਿਆ ਕੇ ਹਾਰ ਜਿਤ ਤਨ ਪਾਈਏ ਨਾਨਕਾ ਸ਼ਿਤਨ ਹੋਵੇ ਸ਼ਾਰ ਗਿਆਨ ਗੱਲਾਂ ਢੂੰਡੀਆਂ ਕਥਾ ਕੜਾ ਸਾਰ ਕਰਮ ਮਿਲੇ ਤਾਂ ਪਾਈਏ ਹੋਰ ਹਿਕਮਤ ਹੁਕਮ ਖਵਾਰ ਪੌੜੀ ਨਦਰ ਕਰਜੇ ਆਪਣੀ ਤਾਂ ਨਦਰੀ ਸਤਿਗੁਰ ਪੈ ਜੀ ਬਹੁਤੇ ਜਨਮ ਭਰਮਿਆ ਤਾਂ ਸਤਿਗੁਰ ਸ਼ਬਦ ਸੁਣਾਇਆ ਸਤਿਗੁਰ ਜੀਵਨ ਦਾ ਤੁਰ ਨਹੀਂ ਸਭ ਸੁਣਿਓ ਲੋਕ ਸਭਾ ਸਤਿਗੁਰ ਮੇਰੇ ਸੱਜ ਪਾਇਆ ਜਿਨੀ ਵਿੱਚੋਂ ਆਪ ਗਵਾਇਆ ਆਪਣੀ ਤਾਂ ਨਦਰੀ ਸਤਿਗੁਰ ਪਾਇਆ ਇਹੋ ਜਿਹੋ ਜਨਮ ਬਹੁਤੇ ਭਰਮਿਆ ਤਾਂ ਸਤਿਗੁਰ ਸ਼ਬਦ ਸੁਣਾਇਆ ਸਤਿਗੁਰ ਜੇ ਵਰਦਾਤਾ ਕੋ ਨਹੀਂ ਸਭ ਸੁਣਿਆ ਲੋਕ ਸਭਾਇਆ ਸਤਿਗੁਰ ਮਿਲੇ ਸੱਚ ਪਾਇਆ ਜਿਹਨੇ ਵਿੱਚੋਂ ਵਾਕ ਗਵਾਇਆ ਸੱਚੋ ਸੱਚ ਬੁਝਾਇਆ ਆਸਾ ਸਗਲੀ ਧਰਤੀ ਮਾਲ ਧਨ ਵਰਤਨ ਸਰਬ ਜੰਜਾਲ ਗਿਆਨ ਨਾਨਕ ਮੂਸੈ ਗਿਆਨ ਵਿਹੂਣੀ ਖਾਇ ਗਿਆ ਜਮਕਾਲ ਮਹੱਲਾ ਪਹਿਲਾ ਵਾਇਨ ਚੇਲੇ ਨੱਚਣ ਗੁਰ ਪੈਰ ਹਲਾਇਨ ਫੇਰਨ ਸਿਰ ਉੜ ਉੜ ਰਾਵਾ ਝਾਟੇ ਪਾਏ ਵੇਖੈ ਲੋਕ ਹੱਸੇ ਕਰ ਜਾ ਰੋਟੀਆਂ ਕਰਨ ਪੂਰੇ ਤਾਲ ਆਪ ਛੜੇ ਧਰਤੀ ਨਾਲ ਗਾਵਨ ਗੋਪੀਆਂ ਗਾਵਨ ਕਾਨ ਗਾਵਨ ਸੀਤਾ ਰਾਜ ਰਾਮ ਨਿਰਭਉ ਨਿਰੰਕਾਰ ਸਤਨਾਮ ਜਾਂ ਕਾ ਕੀਆ ਸਕ ਜਹਾਨ ਸੇਵਕ ਸੇਵ ਹੈ ਕਰਮ ਚੜਾਓ ਭਿੰਨੀ ਰਾਜ ਨਾਮ ਜਾਓ ਸਿੱਖੀ ਸਿੱਖਿਆ ਗੁਰ ਵਿਚਾਰ ਨਦਰੀ ਕਰਮ ਲਗਾਏ ਪਾਰ ਕੋਲੂ ਚਰਖਾ ਚੱਕੀ ਚੱਕ ਥਲ ਮਾਰੋ ਲੈ ਬਹੁਤ ਅਨੰਤ ਲਾਡੂ ਮਦਾਣੀਆਂ ਨਗਾ ਪੰਖੀ ਭੌਂਦੀਆਂ ਲੈ ਨਸ਼ਾ
ਸੁਐ ਚੜ ਪਾਏ ਜੰਤਾ ਨਾਨਕ ਭੰਗਿਆ ਗਣਤ ਬੰਦਨ ਬੰਦ ਪਾਏ ਸੋਏ ਪਏ ਕੀਰਤਨ ਜੀ ਸਭ ਕੋਏ ਨੱਚ ਨੱਚ ਹੱਸੈ ਚੱਲੈ ਸਿਰੋਏ ਉੱਡ ਨਾ ਜਾਈ ਸਿੰਦਰਾ ਹੋ ਨੱਚਣ ਕੁੰਦਰ ਮਨ ਕਾ ਚਾਉ ਨਾਨਕ ਜਿਨ ਮਨ ਪਾਉ ਤਿਨਾ ਮਨ ਪਾਉ ਪੌੜੀ ਨਾ ਉਤਰਾ ਦਰਕਾਰ ਹੈ ਨਾਏ ਨੇ ਨਰਕ ਨਾ ਜਾਈਏ ਜੀ ਪਿੰਡ ਸਭ ਦਿਸਦਾ ਦੇਖਾ ਜੈ ਆਖ ਵਾਈਏ ਜੋ ਲੁੜ ਚੰਗਾ ਆਪਣਾ ਕਰ ਪੁਨ ਹੋ ਦੀ ਸਦਾਈਏ ਜੇ ਜਰਵਾਣਾ ਪਰਹਰੈ ਚਰ ਵੇਸ ਕਰੇ ਨੀ ਆਈਏ ਦਰਸ਼ਨ ਰੂਪ ਪਰ ਕੀਰਤਨਾ ਵੈ ਅਰਚਾ ਪੂਜਾ ਅਗਰਵਾਸ ਬਹਿਕਾਰ ਯੋਗੀ ਸੁਨਤੇ ਅਮਨ ਜਿੱਤੇ ਅਲਖ ਨਾਮ ਕਰਤਾਰ ਸੁਖ ਮੂਰਤ ਨਾਮ ਨਿਰੰਜਨ ਕਾਇਆ ਕਾ ਆਕਾਰ ਸਤਿਆ ਮਨ ਸੰਤੋਖ ਉਪਜੈ ਦੇਣੇ ਕੈ ਵਿਚਾਰ ਦੇ ਦੇ ਮੰਗੈ ਸਹਿ ਸਗੁਣਾ ਸੁਭ ਕਰੇ ਸੰਸਾਰ ਚੋਰਾ ਜਾਰਾ ਤੈ ਕੁੜਿਆਰਾ ਖਾਰਾ ਬਾ ਬੇਕਾਰ ਇੱਕ ਹੁੰਦਾ ਹੈ ਚਲੇ ਥਾਊ ਤਿੰਨਾ ਏਕਾਈ ਕਾਰ ਜਲ ਥਲ ਜੀਆਂ ਪੁਰੀਆਂ ਲੋਵਾਂ ਆਕਾਰ ਆਇਆ ਕਾਰ ਉਹ ਜੇ ਆਖੇ ਸੋ ਤੂੰ ਹੈ ਜਾਣੇ ਤਿੰਨਾ ਪੇ ਤੇਰੀ ਸਾਰ ਨਾਨਕ ਭਗਤਾਂ ਭੁੱਖ ਸਲਾਹਨ ਸਚ ਨਾਮ ਆਧਾਰ ਸਦਾ ਆਨੰਦ ਰਹੇ ਦਿਨ ਰਾਤੀ ਗੁਣਵੰਤਿਆਂ ਪਾਸ਼ਾਰ ਮਹੱਲਾ ਪਹਿਲਾ ਮਿੱਟੀ ਮੁਸਲਮਾਨ ਕੀ ਪੇੜੇ ਬਿਕਮਿਆਰ ਘੜ ਭਾਂਡੇ ਟਾਕੀਆਂ ਜਲਦੀ ਕਰੇ ਪੁਕਾਰ ਜਲ ਜਾ ਰੋਵੇ ਬੱਪੜੀ ਝਾਕੜ ਪੰਗਿਆਰ ਨਾਨਕ ਜਨ ਕਰਤੇ ਕਾਰਣ ਕੀਆ ਸੋ ਜਾਣੇ ਕਰਤਾਰ ਪੌੜੀ ਬਿਨ ਸਤਿਗੁਰ ਕਿਨੇ ਨਾ ਪਾਇਓ ਬਿਨ ਸਤਿਗੁਰ ਕਿਨੇ ਨਾ ਪਾਇ ਸਤਿਗੁਰ ਵਿੱਚ ਆ ਪਰਖਿਓ ਕਰ ਪ੍ਰਗਟ ਆਸਣਾ ਸਤਿਗੁਰ ਮਿਲਿਆ ਸਦਾ ਹੁੰਦਾ ਹੈ ਜਿਨ ਵਿੱਚੋਂ ਮੋਹ ਚੁਕਾਇਆ ਵਿਚਾਰ ਹੈ ਜਿਨ ਸੱਚੇ ਸੋਚ ਦਲਾਇਆ ਜਾਤੀਵਾ ਦਾਤਾ ਪਾਇਆ ਦਾਤਾ ਪਾਇਆ ਦਾਤਾ ਪਾਇਆ ਗੁਰਮੁਖ ਪਿਆਰੇ ਆਏ ਮਿਲ ਮੈਥਰੀ ਵਿਸ਼ਨੇ ਰਾਮ ਰਾਜ
ਲਿਆ ਹਉ ਚੁਮਵਾ ਹਉ ਦਿੱਤਾ ਹਉ ਚ ਲਿਆ ਹਉ ਚ ਖੱਟਿਆ ਹਉ ਚ ਗਿਆ ਹਉ ਸਜਿਆ ਰੁਖੜਿਆਰ ਹਉ ਚ ਪਾਪ ਪੁੰਨ ਵਿਚਾਰ ਹਉ ਚ ਨਰਕ ਸੁਰਗ ਅਵਤਾਰ ਹਉ ਚ ਹੱਸੈ ਹਉ ਚ ਰੋਵੈ ਹਉ ਚ ਭਰੀਐ ਹਉ ਚ ਧੋਵੈ ਹਉ ਜਾਤੀ ਜਿਨਸੀ ਖੋਵੈ ਹਉ ਚ ਮੂਰਖ ਹਉ ਸਿਆਣਾ ਮੋਕ ਮੁਕਤੀ ਸਾਰ ਨਾ ਜਾਣਾ ਹਉ ਚ ਮਾਇਆ ਹਉ ਛਾਇਆ ਹਉ ਮੈਂ ਕਰ ਕਰ ਜਨ ਕਿਉ ਪਾਇਆ ਹਉ ਮੈਂ ਬੁਝੈ ਤਾਂ ਦਰ ਸੁਝੈ ਗਿਆਨ ਵਿਹੂਣਾ ਕਥ ਕਥ ਲੁਝੈ ਨਾਨਕ ਹੁਕਮੀ ਲਿਖਿਆ ਲੇਖ ਜਿਹਾ ਵੇਖੈ ਤਿਹਾ ਵੇਖ ਮਹਲਾ ਦੂਜਾ ਹਮੇਹਾ ਜਥ ਹੈ ਹਮੇ ਕਰੁਕਮਾ ਹਮੇ ਇਹ ਬੰਦਨਾ ਫਿਰ ਜੋ ਨਿਭਾਏ ਹਮੇ ਕਿਥੋਂ ਉਪਜੈ ਕਿਸ ਜਮ ਜਾਏ ਹਮੇ ਇਹ ਹੁਕਮ ਹੈ ਪੈ ਕਿਥ ਕਰਾਹੇ ਹਮੇ ਦੀਰਗ੍ਰੋਗ ਹੈ ਦਾਰੂ ਕਿਸਮਾਏ ਕਿਰਪਾ ਕਰੇ ਜੇ ਆਪਣੀ ਤਾਂ ਗੁਰੂ ਕਾ ਸ਼ਬਦ ਗਵਾਹੇ ਨਾਨਕ ਕਹੇ ਸੁਣੋ ਜਨੋ ਇਤ ਸੰਜਮ ਦੁਖ ਜਾਏ ਪੌੜੀ ਸੇਵ ਦੀ ਸੰਦੁਖ ਜਿਨ ਸੱਚੋ ਨਾਨਕ ਜਨ ਤਿਉ ਪਾਇ ਕੈ ਸੰਭਾਲੇ ਸਭਨਾ ਜਿਨ ਕਰਤੈ ਕਰਣਾ ਕੀਆ ਚਿੰਤਾ ਭੀ ਕਰਨੀ ਤਾਂ ਸੋ ਕਰਤਾ ਚਿੰਤਾ ਕਰੇ ਜਿਨਿਉ ਪਾਇਆ ਜਗ ਕਿਸ ਜੁਹਾਰੀ ਸਵਸਤਿਸ ਇਸ ਦੀ ਬਾਣੀ ਅਭਗ ਨਾਨਕ ਸੱਚੇ ਨਾਮ ਬਿਨ ਕਿਆ ਟਿੱਕਾ ਕਿਆ ਤੱਕ ਮਹੱਲਾ ਪਹਿਲਾ ਲੱਖ ਨਿੱਕੀਆਂ ਚੰਗਿਆਈਆਂ ਲੱਖ ਪੁੰਨਾ ਪ੍ਰਮਾਣ ਲੱਖ ਤਪ ਉਪਰ ਤੀਥਾਂ ਸਹਿਯੋਗ ਬੇਬਾਣ ਲੱਖ ਸੁਤਮ ਸੰਗਰਾਮ ਰਣ ਮੇ ਛੁੱਟੇ ਪ੍ਰਾਣ ਲੱਖ ਸੁਤੀ ਲੱਗਿਆ ਧਿਆਨ ਪੁਣੀਏ ਪਾਠ ਪ੍ਰਾਣ ਜਿਨ ਕਰਤੇ ਕਰਣਾ ਕੀਆ ਲਿਖਿਆ ਵਣ ਜਾਣ ਨਾਨਕ ਮਤੀ ਮਿਥਿਆ ਕਰਮ ਸੱਚਾ ਨੇ ਸਨ ਪੁੜ ਸੱਚਾ ਸਭੇਗ ਤੋਂ ਜਿਨ ਸੱਚੋ ਸੱਚ ਵਰਤਾਇਆ ਜਿਸ ਦਿਨ ਸੁਮਿਲੇ ਸੱਚ ਤਾਂ ਤਿੰਨੀ ਸੱਚ ਕਮਾਇਆ ਸਤਿ ਮਿਲੇ ਸੱਚ
ਹਸਦ ਖੇਲਤ ਤੇਰੇ ਜੋਰ ਆਇਆ ਪਟ ਪਟ ਵੇੜੀ ਪਾਈ ਹੈ ਪਟ ਪਟ ਗੱਡੀਆਂ ਖਾਦ
ਪੜੀਐ ਜਿਤੇ ਬਰਸ ਬਰਸ, ਪੜੀਐ ਜਿਤੇ ਮਾਸ, ਪੜੀਐ ਜਿਤੇ ਆਰਜਾ, ਪੜੀਐ ਜਿਤੇ ਸਾਸ, ਨਾ ਨਿਕਲੇ ਕਹਿ ਇੱਕ ਗੱਲ ਹੋਰ ਹੋਮੈ ਚੱਖਣਾ ਝਾਕ ਮਹੱਲਾ ਪਹਿਲਾ। ਲਿਖ ਲਿਖ ਪੜਿਆ ਤੇ ਤਕੜਿਆ, ਬਹੁ ਤੀਰਥ ਭਵਿਆ ਤੇ ਤੋ ਲਵਿਆ, ਬਹੁ ਭੇਖ ਕੀਆ ਦੇਹੀ ਦੁਬਦੀਆ, ਸਵੇ ਜੀਆ ਆਪਣਾ ਕੀਆ, ਅੰਨ ਨਾ ਖਾਇਆ ਸਾਧ ਗਵਾਇਆ, ਬਦਲ ਪਾਇਆ ਦੂਜਾ ਭਾਇ, ਬਸਤਰ ਨਾ ਪਹਿਰੇ ਐਨਸ ਕਹਿ ਰੇ, ਮੁਨ ਗੁੱਤਾ ਕਿਉਂ ਜਾਗੈ ਗੁਰਬਿਨ ਸੁਤਾ, ਪੱਗ ਪੇਤਾਣਾ ਆਪਣਾ ਕਿਆ ਕਮਾਣਾ, ਅਲਮਲ ਖਾਈ ਸਿਰ ਸ਼ਾਹੀ ਪਾਈ, ਮੂਰਖਾਂ ਦੇ ਪਤ ਗਵਾਈ, ਰਹੇ ਬੇਬਾਣੀ ਮੜੀ ਮਸਾਣੀ, ਆਂਦਾ ਜਾਣੇ ਫਿਰ ਪਛਾਣੀ, ਸਤਿਗੁਰੂ ਭੇਟੇ ਸੁਸਖ ਪਾਏ, ਹਰ ਕਾ ਨਾਮ ਸਮਾਏ, ਆਸਨ ਦੇਸੇ ਤਿੰਨ ਕਿਵਾ, ਹਮ ਸ਼ਬਦ ਜਲਾਏ ਪੌੜੀ ਪੰਦਰੇ। ਸਭ ਸੰਸਾਰ ਕੂੜ ਮੰਡਪ, ਕੂੜ ਮਾੜੀ, ਕੂੜ ਬੈਸਨਹਾਰ, ਕੂੜ ਸੋਹਣਾ, ਕੂੜ ਰੂਪਾ, ਕੂੜ ਪਹਿਨਣਹਾਰ, ਕੂੜ ਕਾਇਆ, ਕੂੜ ਕੱਪੜ, ਕੂੜ ਰੂਪ ਅਪਾਰ, ਕੂੜ ਮੀਆਂ, ਕੂੜ ਬੀਬੀ, ਖੱਪ ਹੋਏ ਖਾਰ, ਕੂੜ ਕੂੜੈ ਨਿਹੋ ਲੱਗਾ ਵਿਸਰਿਆ ਕਰਤਾਰ, ਕਿਸ ਨਾਲ ਕੀਤੇ ਦੋਸਤੀ, ਸਭ ਜਗ ਚੱਲਣਾ, ਕੂੜ ਮਿੱਠਾ, ਕੂੜ ਮਾਖਿਓ, ਕੂੜੋ ਬੇਪੂਰ, ਨਾਨਕ ਵਖਾਣੇ ਬੇਨਤੀ, ਖੁਦ ਬਾਜ ਕੂੜੋ ਕੂੜ ਮਹੱਲਾ ਪਹਿਲਾ। ਸੱਚ ਤਾਂ ਪਰ ਜਾਣੀਏ ਜਾਣ ਆਈਏ।
ਸਲੋਕ ਮਹਲਾ ਮਹਿਲਾ ਸਚਕਾਲ ਕੂੜ ਵਰਤਿਆ ਕਲ ਕਾਲ ਬੇਤਾਲ ਬੀਓ ਬੀਜ ਬਦਲੇ ਗਏ ਆਪ ਕਿਉਂ ਗੁਵੇ ਦਾਲ ਜੇ ਕੋਏ ਤੂੰ ਗੁਮੈ ਰੁਤੀ ਹੁਰ ਤੋਏ ਨਾਨਕ ਪਾਹੇ ਮਹਾਰਾ ਹੋਰੇ ਰੰਗ ਨਾ ਸੋਏ ਪੈ ਵਿੱਚ ਖੁੰਭ ਚੜਾਈਏ ਸਰਮ ਬਹੁਤਨ ਹੋਏ ਨਾਨਕ ਭਗਤੀ ਜੇ ਰਪੈ ਕੂੜੈ ਸੋਏ ਨਾ ਕੋਏ ਮਹੱਲਾ ਪਹਿਲਾ ਲਭ ਪਾਪ ਰਾਜਾ ਮਹਿਤਾ ਕੁੜ ਹਸਕਦਾਰ ਕਾਮ ਨੇਬ ਸਤਪੁਛੀਐ ਬੈਬੈ ਕਰੇ ਵਿਚਾਰ ਅੰਧੀ ਰਹਿਤ ਗਿਆਨ ਹੋਣੀ ਪਾਏ ਪਰਮਿਰਦਾਰ ਗਿਆਨੀ ਨੱਚੇ ਵਾਜੇ ਬਾਬੇ ਰੂਪ ਨ ਸ਼ਿੰਗਾਰ ਉੱਚੇ ਕੂਕੇ ਵਾਦਾ ਗਾਵੇ ਜੋਦਾ ਕਾ ਵਿਚਾਰ ਮੂਰਖ ਪੰਡਿਤ ਹਿਕਮਤ ਹੁਜਤ ਸੰਜੈ ਕਰੇ ਪਿਆਰ ਧਰਮੀ ਧਰਮ ਕਰੇ ਗਵਾਵੇ ਮੰਗਾ ਹੈ ਮੁਖ ਦੁਆਰ ਜਤੀ ਸਦਾਵੇ ਜੁਗਤਨਾ ਜਾਣੈ ਛੱਡ ਬਹੇ ਹੈ ਘਰ ਬਾਰ ਸਭ ਕੋ ਪੂਰਾ ਆਪੇ ਹੋਵੇ ਘੱਟ ਨਾ ਕੋਈ ਆਖੇ ਪਤ ਪ੍ਰਵਾਣਾ ਪਿੱਛੇ ਪਾਈਐ ਤਾਂ ਨਾਨਕ ਤੋਲਿਆ ਜਾਵੇ ਮਹਲਾ ਪਹਿਲਾ ਵਧੀ ਸਵਜ ਨਾਨਕਾ ਸੱਚਾ ਵੇਖੇ ਸੋਏ ਸਭਨੀ ਛਾਲਾ ਮਾਰੀਆਂ ਕਰਤਾ ਕਰੇ ਸੋਏ ਅੱਗੇ ਜਾਤ ਨਾ ਜੋਰ ਹੈ ਅੱਗੇ ਜੀਉ ਨਵੇ ਜਿਨ ਕੀ ਲਿਖੈ ਪਤ ਪਵੈ ਚੰਗੇ ਚੰਗੇ ਸੇ ਕੇ ਪੌੜੀ ਤੁਰ ਕਰਮ ਜਨਕ ਤੁਧ ਪਾਇਆ ਦਾਤ ਨੇ ਦੈਨ ਨਾ ਜਿੰਦਾ ਕੇ ਵਸ ਕਿਸ ਨਹੀਂ ਤੁਧ ਵੇਕੇ ਜਗਤ ਪਾਇਆ ਇੱਕ ਨਾ ਨੂੰ ਤੂੰ ਮੇਲ ਲੈ ਇੱਕ ਆਪੋ ਸ਼ਰਨ ਪ੍ਰਭਾਏ ਰਾਮ ਰਾਜੇ ਅਭੂਲ ਵਿਗਾੜੇ ਦਿਨ ਸਰਾਤ ਹਰ ਰਾਜ ਰਖਾਏ ਹਮਾਰ ਤੂਰ ਪਿਤਾ ਹੈ ਦੇ ਮਤ ਸਮਝਾਏ ਦਾਰੂ ਸੁਖ ਰੋਗ ਪਿਆ ਜਾ ਸੁਖ ਧਾਮ ਨਾ ਹੋਈ ਤੂੰ ਕਰਤਾ ਕਰਨਾ ਮੈਂ ਨਾਹੀ ਜਾਹੋ ਕਰੀ ਨਾ ਹੋਈ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਰੱਖਿਆ ਰਹਾ ਜਾਤ ਮੈਂ ਜੋ ਜੋਤ ਮੈਂ ਜਾਤਾ ਅਕਲ ਕਲਾ ਭਰਪੂਰ ਰਹਿਆ ਤੂੰ ਸੱਚਾ ਸਾਹਿਬ ਸਿਵ ਸਵਾਲਿਓ ਜਿਨ ਕੀਤੀ ਸੋ ਪਾਰ ਪਿਆ ਕਹੋ ਨਾਨਕ ਕਰਤੇ ਕੀਆਂ ਬਾਤਾਂ ਜੋ ਕੁਛ ਕਰਨਾ ਸੋ ਕਰ ਰਹਿਆ ਮਹਲਾ ਦੂਜਾ ਜੋਗ ਸ਼ਬਦਾਂ ਗਿਆਨ ਸ਼ਬਦਾਂ ਬੇਦ ਸ਼ਬਦਾਂ ਬ੍ਰਹਮਣ ਹੈ ਖੱਤਰੀ ਸ਼ਬਦਾਂ ਸੂਰ ਸ਼ਬਦਾਂ ਸਰਬ ਸ਼ਬਦਾਂ ਪ੍ਰਾਕਤ ਹੈ ਖੱਤਰੀ ਸ਼ਬਦਾਂ ਸੂਰ ਸ਼ਬਦਾਂ ਸ਼ੂਦਰ ਸ਼ਬਦਾਂ ਪ੍ਰਾਕਤ ਹੈ ਸਰਬ ਸਬਦ ਏਕ ਸਬਦ ਜੇ ਕੋ ਜਾਣੇ ਭਿਓ ਨਾਨਕ ਤਕਾ ਦਾਸ ਹੈ ਸੋਈ ਨੰਜਨ ਦੇਵ ਮਹਲਾ ਦੂਜਾ ਏ ਕ੍ਰਿਸ਼ਨੰ ਸਰਬ ਦੇਵਾ ਦੇਵ ਦੇਵਾ ਤੈ ਆਤਮਾ ਆਤਮਾ ਬਾਸ ਦੇਵ ਜੇ ਕੋ ਜਾਣੇ ਭਿਓ ਨਾਨਕ ਤਕਾ ਦਾਸ ਹੈ ਸੋਈ ਨਿਰੰਜਨ ਦੇਵ ਮਹਲਾ ਪਹਿਲਾ ਬਿਬਦਾ ਜਲ ਰਹੇ ਜਲ ਬਿਨ ਘੁੰਮ ਰਹੋ ਗਿਆਨ ਕਾ ਬੱਦਾ ਮਨ ਰਹੇ ਗੁਰ ਬਿਨ ਗਿਆਨ ਨਾ ਹੋਵੇ ਪੌੜੀ ਪੜਿਆ ਹੋਵੇ ਗੁਣੇਗਾ ਨਮੋ ਮੇ
ਕਲਾ ਨਾ ਖੇਡੀਏ ਜਿੱਧਰ ਕੇ ਗਿਆ ਹਾਰੀਏ ਪੜਿਆ ਤੇ ਉਹ ਮੀਆਂ ਵਿਚਾਰ ਅੱਗੇ ਵਿਚਾਰੀਏ ਮੂੰਹ ਚਲੇ ਸੋ ਅੱਗੇ ਮਾਰੀਏ ਮੂੰਹ ਚਲੇ ਸੋ ਅੱਗੇ ਰੱਥ ਇੱਕ ਰਥਵਾ ਹੋ ਜੁਗ ਜੁਗ ਫਿਰ ਵਟਾਈਐ ਗਿਆਨੀ ਬੁਝਤਾਈ ਸਾਜੁਗ ਰਾ ਸੰਦੋਕਾ ਧਰਮ ਗਿਰਥਵਾ ਹੋ ਤ੍ਰੈ ਤੇ ਰਥ ਜਤ ਕਾ ਜੋ ਰੱਗੈ ਰਥਵਾ ਹੋ ਦੁਆਪਰ ਰਥ ਥਪੇ ਕਾ ਸਤ ਅਗਿਰਥਵਾ ਹੋ ਕਲ ਯੁਗ ਰਥ ਅਗਨ ਕਾ ਕੂਟ ਅੱਗੇ ਰਥਵਾ ਹੋ ਮਹਲਾ ਪਹਿਲਾ ਸ਼ਾਮ ਕਹੇ ਸਤੰਬਰ ਸਵਾਮੀ ਸੱਚ ਮੈਂ ਅਸੀਂ ਸੱਚ ਰਹੇ ਸਭ ਕੁਛ ਸਸਮ ਵੈਦ ਕਹਿ ਰਿਹਾ ਭਰਪੂਰ ਰਾਮ ਨਾਮ ਦੇਵਾ ਮਸੂਰ ਨਾਇ ਨੈ ਪ੍ਰਸ਼ ਜਾਏ ਨਾਨਕ ਤੋਂ ਮੁਖੰਦਰ ਪਾਏ ਜੁਜ ਮੈਂ ਸੋਚਲੀ ਚੰਦਰਾਵਲ ਕਾਰਕ ਜਾਦਮ ਪਾਇਆ ਪਾਰ ਜਾਤ ਗੋਪੀ ਲੈ ਆਇਆ ਬਿੰਦਰਾ ਬਨ ਮੈਂ ਰੰਗ ਕੀਆ ਕਲਮੇ ਮੈਂ ਤੇ ਅਦਰ ਬਣ ਹੁਆ ਨਾਉ ਖੁਦਾਈ ਅਲੋ ਭਇਆ ਨੀਰ ਬਸਤਰ ਲੈ ਕੱਪੜੇ ਪਹਿਰੇ ਤੁਰਕ ਪਟਾਣੇ ਅਮਲ ਕੀਆ ਚਾਰੇ ਵੇਦ ਹੋਏ ਸਚਿਆਰ ਬਣ ਹੈ ਗੁਣ ਹੈ ਤਰਚਾਰ ਵਿਚਾਰ ਭਾਉ ਭਗਤ ਕਰਨੀ ਸਦਾ ਤੋ ਨਾਨਕ ਮੁਖ ਤਰ ਪਾਏ ਪੌੜੀ ਸਤਿਗੁਰ ਵਟੋਂ ਪਾਰਿਆ ਚਿਤ ਮਿਲੇ ਖਸਮ ਸੰਭਾਲਿਆ ਜਨ ਕਰਮ ਦੇ ਗਿਆਨ ਦਿੰਦੀ ਆ ਇਹਨੇ ਨਿਰਤਰੀ ਜਗਤ ਨਿਹਾਲਿਆ ਕਬ ਛੋੜ ਦੁਨੀਆਂ ਲਗੇ ਡੁੱਬੇ ਮਹਿਲਾ
ਸਿਮਰ ਰੁੱਖ ਸਰਾਇਰਾ ਅਤ ਦੀਰਘ ਅਤ ਮੁੱਚ ਉਹ ਜੇ ਆਵੈ ਆਸ ਕਲ ਜਾਹੇ ਨਿਰਾਸੇ ਕਿਤ ਫੁੱਲ ਫਿੱਕੇ ਫੁੱਲ ਬਕ ਬਕੇ ਕਮ ਨ ਆਵੈ ਪਤ ਮਿਟਤ ਨੀਵੀ ਨਾਨਕਾ ਗੁਣ ਜਗਿਆਈਆਂ ਤਤ ਸਭ ਕੋ ਨਿਵੇ ਆਪੋ ਪਰ ਕੋ ਨਿਵੇ ਨ ਕੋਈ ਤਰ ਤਰਾਜੂ ਤੋਲੀਏ ਨਿਵੇ ਸਗੋਰਾ ਹੋਈ ਅਪਰਾਧੀ ਤੂੰ ਨਿਵੇ ਜੋ ਹੰਤਾ ਮਿਰਗਾਹੇ ਸੀਸ ਨਵਾਇਆ ਕਿਆ ਥੀਏ ਪੜ ਪੁਸਤਕ ਸੰਧਿਆ ਬਾਦੰ ਸਿਲ ਪੂਜ ਸਬਗਲ ਸਮਾਧੰ ਮੁਖ ਝੂਟ ਕਰ ਭੁੱਖਣ ਸਾਰੰ ਤ੍ਰੈਪਾਲ ਤਿਹਾਲ ਵਿਚਾਰੰ ਗਲਮਾਲਾ ਤਿਲਕ ਲਾਟੰ ਦੋਇ ਧੋਤੀ ਬਸਤ ਪਾਟੰ ਜੇ ਜਾਣਸ ਬ੍ਰਾਹਮਣ ਕਰਮੰ ਸਭ ਫੋਕਰ ਨੇ ਜੋ ਕਰਮੰ ਕਹੋ ਨਾਨਕ ਜੋ ਤਿਆਵੈ ਵਿਣ ਸਤਿਗੁਰ ਵਾਟ ਨ ਪਾਵੇ ਬੜ ਕਬੜੂ ਸੁਹਾਵਣਾ ਛੱਡ ਦੁਨੀਆ ਅੰਦਰ ਜਾਵਣਾ ਮੰਦਰ ਜੰਗਾ ਆਪਣਾ ਆਪੇ ਹੀ ਕੀਤਾ ਪਾਵਣਾ ਹੁਕਮ ਕੇਵਲ ਪਾਵਦੇ ਰਾਹੇ ਭੀੜੈ ਸੰਤੋਖ ਸੂਤ ਜਤ ਗੰਢੀ ਸਤਵਟ ਇਹ ਜਿਨੇਊ ਜੀ ਕਹਿ ਤਾ ਪਾਂਡੇ ਕਥ ਨਾ ਆਏ ਟੁੱਟੇ ਨਾ ਮਨ ਲੱਗੇ ਨਾ ਇਹ ਜਲੇ ਨਾ ਜਾਏ ਧਨ ਸੁਮਾਨ ਸ ਨਾਨਕਾ ਜੋ ਗਲ ਚੱਲੇ ਪਾਏ ਚੌਂਕੜ ਮੁੱਲ ਹਣਾਇਆ ਮੈਂ ਚੌਂਕੇ ਪਾਇਆ ਸਿੱਖਾਂ ਕੰਨ ਚੜਾਈਆਂ ਗੁਰ ਬ੍ਰਹਿਮਣ ਥਿਆ ਹੁਮੁਆ ਪੁੱਛੜ ਪਿਆ ਵੇ ਤਗਾ ਗਿਆ ਮਹੱਲਾ ਪਹਿਲਾ ਲੱਖ ਚੋਰੀਆਂ ਲੱਖ ਜਾਰੀਆਂ ਲੱਖ ਕੁੜੀਆਂ ਲਗਾਲ ਲੱਖ ਠੱਗੀਆਂ ਪੈਣਾ ਮੀਆਂ ਰਾਧਨ ਦੇ ਨਾਲ ਤਗ ਪਹਾ ਕੱਤੀਏ ਬਮਨ ਵੱਡਿਆ ਕੋਹੇ ਬੱਕਰਾ ਨੇ ਖਾਇਆ ਸਭ ਨੂੰ ਆਖੇ ਪਾਏ ਹੋਏ ਪ੍ਰਾਣਾ ਸੁਚੀਏ ਫਿਕਰ ਪਾਈ ਹੋਰ ਨਾਨਕ ਤੱਕ ਨਾ ਟੁੱਟੇ ਜੇ ਤੱਕ ਹੋਵੇ ਜੋਰ ਮਹੱਲਾ ਪਹਿਲਾ ਨਾ ਮੰਨਿਆ ਪਤੀ ਉਪਜੈ ਸਲਾਹੀ ਸਸੂਤ ਡਰ ਗਏ ਅੰਦਰ ਪਾਈਏ ਤਗਨਾ ਤੂੰ ਸੂਤ ਮਹੱਲਾ ਪਹਿਲਾ ਤਗਨਾ ਇੰਦਰੀ ਤਗਨਾ ਨਾਰੀ ਪਲਕੇ ਥੁੱਪ ਪਵੇਨੇ ਦਾੜੀ ਤਗਨਾ ਪੈਰੀ ਤਗਨਾ ਹੱਥੀ ਤਗਨਾ ਜੇਵਾ ਤਗਨਾ ਅੱਖੀ ਵਿਤਕਾ ਆਪੇ ਵਤੈ
ਕੋਕੜ ਧਾਗੈ ਅਵਰਾ ਕੱਤੈ ਲੈ ਫੜ ਕਰੇ ਵੀ ਆਹੋ ਕੜਕਾ ਗਲ ਦੱਸੇ ਰਾਹੋ ਸੁਣ ਵੇਖੋ ਲੋਕਾਂ ਇਹ ਵਿਣਾਣ ਮਨ ਆਉਂਦਾ ਨਾ ਸੁਜਾਨ ਪੌੜੀ ਸਾਹਿਬ ਦਿਆ ਕਿਰਪਾ ਕਰੇ ਤਾਂ ਸਾਈ ਕਰ ਕਰਾਏ ਸੀ ਸੋ ਸੇਵਕ ਸੇਵਾ ਕਰੇ ਜਿਸ ਨਾ ਹੁਕਮ ਮਨਾਏ ਸੀ ਹੁਕਮ ਨੇ ਹੋ ਪਰਵਾਰ ਤਾਂ ਖਸਮੈ ਤਾਂ ਮਹਿਲ ਪਾਏ ਸੀ ਖਸਮੈ ਭਾਵੇਂ ਸੋ ਕਰੈ ਮਨੁੱਚ ਦਿਆ ਸੋ ਫਲ ਪਾਏ ਸੀ ਤਾਂ ਦਰ ਗੈ ਪੈਂਦਾ ਜਾਏ ਸੀ ਪੈਂਦਾ ਜਾਏ ਸੀ ਪੈਂਦਾ ਜਾਏ ਸੀ ਹਰ ਘਰ ਭੇਜੇ ਰਾਮ ਰਾ ਹਰ ਹਰ ਭਜ ਰਾਮ ਰਾਜੇ ਹਰ ਹਰ ਭਜ ਰਾਮ ਰਾਜੇ ਹਰ ਹਰ ਭਜ ਰਾਮ ਰਾਜੇ ਗਾਵੇ ਰਗਿ ਨਦੀ ਬਿੰਦੀ ਬੋ ਪਾਤ ਕੈ ਗਾਵੇ ਰਗਿ ਨਦੀ ਬਿੰਦੀ ਬੋ ਪਾਤ ਕੈ ਨਹੀਂ ਹਰ ਹਰ ਭੀਜੈ ਅੰਦਰ ਕਪਟ ਬੇਕਾਰ ਬੇਕਾਰ ਹੈ ਨਾਰੋਏ ਕਿਆ ਕੀਤੇ ਕਰਤਾ ਸਭ ਕੁਛ ਜਾਣਦਾ ਸਿਰ ਰੋਗ ਹੱਥ ਦੀਤੇ ਜਿਨ ਨਾਨਕ ਗੁਰਮੁਖ ਕਹਿੰਦਾ ਸ਼ੁੱਧ ਹੈ ਹਰ ਭਗਤ ਹਰ ਮਲਿਸ਼ਾਂ ਖਾਈ ਅੰਤਰ ਪੂਜਾ ਪੜੇ ਕਤੇ ਬਾ ਸੰਜਮ ਤੁਰਕਾ ਭਾਈ ਛੋੜੀ ਲੈ ਪਾਖੰਡਾ ਨਾਮ ਲੈ ਜਾਹੇ ਤਰੰਦਾ ਮਹੱਲਾ ਪਹਿਲਾ ਮਾਨ ਖਾਣੇ ਕਰੇ ਨਿਵਾਸ ਸ਼੍ਰੀ ਮੁਕਲੇ ਤਿਰੰਗਤਾ ਤਿੰਨ ਘਰ ਬ੍ਰਹਮਪੁਰ ਨਾਲ ਉਹਨਾਂ ਪਿ ਆਵੇ ਓਈ ਸਾਧ ਕੂੜੀ ਰਾਸ ਕੂੜਾ ਵਾਪਾਰ ਕੂੜ ਬੋਲ ਕਰੇ ਆਹਾਰ ਸ਼ਰਮ ਥਰਮ ਕਾਡੇਰਾ ਦੂ ਨਾਨਕ ਕੂੜਾ ਹੈ ਭਰਪੂਰ ਮੱਥੇ ਟਿੱਕਾ ਤੇੜ ਧੋਤੀ ਕਖਾਈ ਹਸ਼ਰੀ ਜਗਤ ਕਸਾਈ ਨੀਲ ਵਸਤਰ ਪੈਰ ਹੋਵੇ ਪ੍ਰਵਾਨ ਮਲੇ ਥਾਂ ਲੈ ਪੁਜੇ ਪ੍ਰਾਣ ਅਪਾਖਿਆ ਕਾ ਪੁੱਠਾ ਬੱਕਰਾ ਖਾਣਾ ਚੌਂਕੇ ਉੱਪਰ ਕਿਸਨਾ ਜਾਣਾ ਦੇ ਕੈ ਚੌਕਾ ਕੰਡੀ ਕਾਰ ਉੱਪਰ ਆਏ ਬੈਠੇ ਕੁੜਿਆਰ ਮਤ ਪਿਟੈ ਵੇ ਮਤ ਪਿਟੈ ਇਹੋ ਆਨਾ ਸਾਡਾ ਫਿਟੈ ਤਨ ਫਿਟੈ ਫੇੜ ਕਰੇਨ ਮਨ ਜੁਠੀ ਚਲੇ ਪ੍ਰੇਨ ਕਹੋ ਨਾਨਕ ਸਧਿਆਈਐ ਮਹੱਲਾ ਚੌਥਾ ਜਿਨਾਂ ਦਰ ਹਰ ਹਰ ਪ੍ਰੀਤ ਹੈ
ਕਰਮ ਹੈ ਕਰਮ ਹੈ ਪਿਤਰੀ ਦੇ ਅਗੈ ਮਸਿਆਣੀ ਹੈ ਪਿਤਰੀ ਚੋਰ ਕਰੇ ਵੱਡੀਏ ਹੱਥ ਦਲਾਲ ਕੇ ਮੁਸਬੀਏ ਕਰੇ ਨਾਨਕ ਅੱਗੇ ਸੋ ਮਿਲੇ ਜੇ ਖੱਟੇ ਕਾਲੇ ਦੇ ਮਹੱਲਾ ਪਹਿਲਾ ਜੋ ਜੋ ਰੂਸ ਨਾਉਣੀ ਆਵੇ ਵਾਰ ਵਾਰ ਜੂਠੇ ਜੂਠਾ ਮੁਖ ਵਸੈਨ ਤੁਹਾਂ ਕੁਆਰ ਸੁਚੇ ਰੱਖੀਐ ਬੈਂਦੇ ਪਿੰਡਾਂ ਤੋਂ ਸੁਚੇ ਸਹੀ ਨਾਨਕਾ ਜਿਨ ਮਨ ਵਸਿਆ ਸੋਏ ਪੌੜੀ ਤੁਰੇ ਪੁਰਾਣੇ ਪੌਣ ਵੇਲ ਹਰ ਰੰਗੀ ਹਰਮ ਸਵਾਰਿਆ ਗੁੱਟ ਮੁੱਟ ਬਾੜੀਆਂ ਲੈ ਬੈਠੇ ਹਰ ਪਾਸਾਰਿਆ ਜਿੱਦਣ ਭਾਵਦੇ ਹਰ ਪੁੱਜਣ ਨਾਹੀ ਹਾਰਿਆ ਕਰਮ ਮਨ ਸਖਾਇਆ ਮਿਲ ਮਿਲ ਮਰਨ ਵਸਾਰਿਆ ਜਰ ਆਈ ਸਤਿਗੁਰੂ ਸੁਥਾਨ ਸੁਹਾਵਾ ਰਾਮ ਰਾਜੇ ਜੇਕਰ ਸੂਤਕ ਮੰਨੀਐ ਸਭ ਤੈ ਸੂਤਕ ਹੋਏ ਗੋਹੇ ਲੱਕੜੀ ਅੰਦਰ ਕੀੜਾ ਹੋਏ ਜੇਤੇ ਦਾਣੇ ਅਨਕੇ ਜੀਆਂ ਬਾਜ ਨਾ ਕੋਏ ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ ਸੂਤ ਕਿਉਂ ਕਰ ਰੱਖੀਏ ਸੂਤਕ ਪਵੈ ਰਸੋਏ ਨਾਨਕ ਸੂਤਕੇ ਬਨਾ ਉਤਰੈ ਗਿਆਨ ਉਤਾਰੇ ਤੋਏ ਮਹੱਲਾ ਪਹਿਲਾ ਮਨ ਕਾ ਸੂਤਕ ਲੋਭੈ ਜਿਵਾ ਸੂਤ ਕੂੜ ਅੱਖੀ ਸੂਤਕ ਵੇਖਣਾ ਪਰਤ੍ਰੈ ਪਰ ਧਨ ਰੂਪ ਕੰਨੀ ਸੂਤ ਕੰਨ ਬੈ ਲੈ ਦੁਆਰੀ ਕਾਹੇ ਨਾਨਕਾਂ ਸਾਧਮੀ ਬਦੇ ਜਾਂ ਪੁਰਜਾਏ ਮਹੱਲਾ ਪਹਿਲਾ ਸਭੋ ਸੁਖ ਭਰਮ ਹੈ ਤੁਝੇ ਲੱਗੇ ਜਾਏ ਜੰਮਣ ਮਰਨਾ ਹੁਕਮ ਹੈ ਪਾਣੇ ਆਵੇ ਜਾਏ ਖਾਣਾ ਪੀਣਾ ਪਵਿੱਤਰ ਹੈ ਦਿੱਤਾਂ ਰਿਜਤ ਸਮਾਏ ਨਾਨਕ ਜਿਨੀ ਗੁਰੂ ਪੁੱਜਿਆ ਨਾ ਸੂਤਕ ਨਾ ਪੌੜੀ ਸਤਿਗੁਰ ਵੱਡਾ ਕਸ ਲਾਈ ਹੈ ਜਿਸ ਵਿੱਚ ਵੱਡੀਆਂ ਵਡਿਆਈਆਂ ਸਮਿਤ ਨਦਰਾਈਆਂ ਜਾਤ ਪਹਿਲਾਂ ਸੁਚਾਇਆ ਹੋਏ ਸੁੱਚੇ ਬੈਠਾ ਆਏ
ਸੁੱਚੇ ਅੱਗੇ ਰੱਖਿਓ ਕੋਈ ਨਾ ਪਿਟਿਓ ਜਾਏ, ਸੁੱਚਾ ਹੋਈ ਕਹਿ ਜਿਵਿਆ ਲੱਗਾ ਪਣ ਸਲੋਕ ਕੋਹਤੀ ਜਾਈ ਸੱਟਿਆ, ਕਿਸੇ ਲੱਗਾ ਦੁੱਖ ਅਨ ਦੇਵਤਾ ਪਾਣੀ ਦੇਵਤਾ ਬਸੰਤਰ ਦੇਵਤਾ ਨੂੰ ਪੰਜਵਾਂ ਪਾਇਆ ਕਿਰਤ ਤਾਂ ਹੋਆ ਪਾਕ ਪਵਿੱਤਰ, ਪਾਪੀ ਸਿਉ ਤਨ ਗੱਡਿਆ ਥੁੱਕਾਂ ਪਈਆਂ ਤਿੱਤ, ਜਿਤ ਮੁਖ ਨਾਮ ਨਾ ਉਜਰੇ ਬਿਨ ਨਾਵੇਂ ਰਸਕਾ ਹੈ, ਨਾਨਕੇ ਵੈ ਜਾਣੀਏ ਤਿੱਤ ਮੁਖ ਥੁੱਕਾਂ ਪਾਹੀ ਮਹੱਲਾ ਪਹਿਲਾ। ਫਣ ਜਮੀਏ ਫਣ ਜਮੀਏ ਫਣ ਮੰਗਣ ਵਿਆ, ਪੰਡੋ ਹੋਵੇ ਦੋਸਤੀ ਫੰਡੋ ਚਲੇ ਰਾ, ਫੰਡ ਮੂਆ ਪੰਡ ਫਾਜੀਏ ਪੰਡੋ ਹੋਵੇ ਬੰਦਾ, ਸੋ ਕਿਉਂ ਬੰਦਾ ਆਖੀਏ ਜਿਜ ਮੇਰਾ ਜਾਨ, ਪੰਡੋ ਹੀ ਫੰਡ ਉਪਜੈ ਫੰਡੇ ਬਾਜਨ ਕੋ, ਨਾਨਕ ਪੰਡੇ ਬਾਜਾ ਕੋ ਸੱਚਾ ਸੋਏ, ਜਿਤ ਮੁਖ ਸਦਾ ਸਲਾਈਏ ਭਾਗਾ ਰਤੀ ਜਾਨ, ਨਾਨਕ ਦੇ ਮੁਖ ਪੂਜਲੇ ਤਿਤ ਸੱਚੇ ਦਰਬਾਰ ਪੌੜ ਸਭ ਖਿਆ ਬੜਾ, ਜਿਸ ਨਾਹੀ ਸੋਚਣ ਕੱਢੀਏ ਕਿਤਾ ਪਾਪਣਾ, ਆਪੇ ਹੀ ਦੇਖਾ ਸੁਣੀਏ ਜਨਨ ਸਾਹਿਬ ਮਨੋ ਸਾਰੀਏ।
ਆਪੇਗੀ ਕਸ ਵਾਲੀਏ ਕਸ ਵਾਲੀਏ ਕਸ ਵਾਲੀਏ ਪੌੜੀ ਆਪੇ ਹੀ ਕਰਨਾ ਕਿਉਂ ਕਲ ਆਪੇ ਹੀ ਤੇ ਧਾਰੀਏ ਦੇਖੇ ਕੀਤਾ ਆਪਣਾ ਦਰਗੱਚੀ ਪੱਕੀ ਸਾਰੀ ਹੈ ਜੋ ਆਇਆ ਸੋ ਚੱਲ ਸੀ ਸਭ ਕੋ ਆਈ ਵਾਰੀਏ ਜਿਸਕੇ ਜੀ ਪ੍ਰਾਣ ਹੈ ਗੋ ਸਾਹਿਬ ਵਿਸਾਰੀਏ ਆਪਣਾ ਤੇ ਆਪਣਾ ਆਪੇ ਹੀ ਕਾ ਲੱਗੇ ਜਾਏ ਨਾਨਕ ਆਸ ਕੰਡੀਐ ਸਦ ਹੀ ਰਹਿ ਸਮਾਏ ਚੰਗੇ ਚੰਗਾ ਕਰ ਮੰਨੇ ਮੰਦੇ ਮੰਦਾ ਹੋਏ ਆਸ਼ਕੇ ਨਾਖੀਐ ਜੇ ਲੇਖੈ ਵਰਤੇ ਸੋਏ ਮਹੱਲਾ ਦੂਜਾ ਸਲਾਮ ਜਵਾਬ ਦੋਵੇਂ ਕਰੈ ਮੁੰਡੋਂ ਕੁੱਥਾ ਜਾ ਨਾਨਕ ਚਾਕਰ ਲੱਗੇ ਚਾਕਰੀ ਨਾਲੇ ਗਾਰਬਵਾਦ ਗੱਲਾਂ ਕਰੇ ਕਨੇਰੀਆਂ ਖਸਮ ਨਾ ਪਾਏ ਸਾਥ ਆਪ ਗਵਾਏ ਸੇਵਾ ਕਰੇ ਤਖਸ਼ ਪਾਏ ਮਾਨ ਨਾਨਕ ਜਿਸਨੂੰ ਲੱਗਾ ਤਿਸ ਮਿਲੇ ਲਗਾ ਸੋ ਪ੍ਰਮਾਣ ਮਹੱਲਾ ਦੂਜਾ ਜੋ ਜੀ ਹੋਏ ਸੋ ਗਵੈ ਮੌਕਾ ਕਿਆਵਾ ਬੀਜੇ ਵਿਖ ਮੰਗੇ ਅੰਮ੍ਰਿਤ ਵੇਖੋ ਇਹੋ ਨਿਆ ਮਹੱਲਾ ਦੂਜਾ ਨਾਲ ਇਹਨੇ ਦੋਸਤੀ ਕਦੇ ਨਾ ਵੇਰਾਸ ਜੇ ਇੱਕ ਅੱਧ ਚੰਗੀ ਕਰੇ ਦੂਜੀ ਪੀ ਵੇਰਾਸ ਪੌੜੀ ਚੱਕ ਲੱਗੇ ਚੱਕ ਬਸਵਾ ਦੂਜੀ ਹੋਏ ਪਾਸ ਸਾਹਿਬ ਸਿੱਧੀ ਹੋਣਾ ਚੱਲੇ ਕਈ ਬਣਿਆ ਦਾਸ ਪਾਣੀ ਅੰਦਰ ਲੀਕ ਜਿਉ ਇਸ ਦਾ ਤਾਂ ਨਾ ਥਿਓ ਮਹੱਲਾ ਦੂਜਾ ਹੋਏ ਇਹਨਾ ਕਰੇ ਕੰਮ ਆਣ ਸਕੇ ਰਾਸ ਜੇ ਇੱਕ ਅੱਧ ਚੰਗੀ ਕਰੇ ਦੂਜੀ ਪੀ ਮੇਰਾ ਕਸਮੇ ਪਾਏ ਗੁਰਮਤਿ ਸੁਣਾ ਦਲੀ ਕਸਮੇ ਗੁਰਮਰਾ
ਜੋ ਪਾਈਐ ਨਾਨਕ ਸਾਕਰਮਾਤ ਸਹਿਬ ਉਠੈ ਜੋ ਮਿਲੈ ਮਹੱਲਾ ਦੂਜਾ ਇੱਕ ਨੀਹੀ ਚੱਕਰੀ ਜਿਤ ਭਾਉ ਖਸਮ ਨਾ ਜਾਏ ਨਾਨਕ ਸਿਵ ਕਾਂਢੀਐ ਜੇ ਸੇਤੀ ਖਸਮ ਸਮਾਏ ਪਵਾਉਣੀ ਨਾਨਕ ਅੰਤ ਨਾ ਜਪਣੀ ਜਾਪਣੀਆਂ ਤਾਂ ਕਿ ਪਾਰਾ ਵਾਰ ਆਪ ਕਰਾਏ ਸਾਖਤੀ ਫਿਰ ਆਪ ਕਰਾਏ ਬਾਰ ਇੱਕ ਨਾ ਗਲੀ ਜਲੀਰੀਆਂ ਇੱਕ ਤੁਰੀ ਚੜੇ ਵਿਸਿਆ ਆਪ ਕਰਾਏ ਕਰੇ ਆ ਬਹੁਤ ਐਸੇ ਕਰੀ ਪੁਕਾਰ ਨਾਨਕ ਕਰਨਾ ਜਿਨ ਕੀ ਆ ਫਿਰ ਤਿਸ ਹੀ ਕਰਨੀ ਕਰ ਜਾ
ਸਲੋਕ ਮਹਲਾ ਪਹਿਲਾ ਆਪੇ ਭੰਡ ਸਾਜਿਆ ਆਪੇ ਪੂਰਨ ਦੇ ਇਕਨੀ ਦੁੱਧ ਸਮਾਈਐ ਇੱਕ ਚੁੱਲ੍ਹੇ ਰਹਿਣ ਚੜੇ ਇੱਕ ਨਿਹਾਲੀ ਪੈ ਸਵਨ ਇੱਕ ਉੱਪਰ ਰਹਿਣ ਖੜੇ ਤੇ ਨਾ ਸਵਾਰੇ ਨਾਨਕਾ ਜਿਨ ਕਉ ਨਦਰ ਕਰੇ ਮਹੱਲਾ ਦੂਜਾ ਆਪੇ ਸਾਜੇ ਕਰੇ ਆਪ ਜਾਈ ਪੈ ਰੱਖੇ ਆਪ ਜਿਸ ਵਿੱਚ ਜੰਤ ਪਾਏ ਗਏ ਦੇਖੇ ਥਾਪ ਥਾਪ ਕਿਸਨੋ ਕਹੀਏ ਨਾਨਕਾ ਸਭ ਕਿਛ ਆਪੇ ਆਪ ਹੋਣੀ ਬੜੇ ਕਿਆ ਬਣਾਈਆ ਕਿਛ ਕਹਿਣਾ ਕਹਿਣ ਨਾ ਜਾਏ ਸੁਖ ਤਾਂ ਕਦਰ ਕਰੀ ਤੇ ਜੀਆ ਰਿਜਕ ਸਭਾਏ ਸਾਈ ਕਰ ਕਮਾਵਣੀ ਤੁਰ ਛੋੜੀ ਤਿੰਨੇ ਪਾਏ ਨਾਨਕੇ ਕੀ ਮਹਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ